ਆਲ ਵੈਲਕਮ ਬੈਕ ਟੂ ਅਵਰ ਚੈਨਲ। ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਅਤੇ ਰਾਜੀ ਖੁਸ਼ੀ ਹੋਵੋਗੇ। ਅਤੇ ਹੁਣ ਮੈਂ ਆਪਣੇ ਨਵੇਂ ਵਲੋਗ ਦੀ ਸ਼ੁਰੂਆਤ ਕਰ ਰਹੀ ਹਾਂ, ਰਾਤ ਨੂੰ ਹੀ ਕਰ ਰਹੀ ਹਾਂ ਕਿਉਂਕਿ ਕਈ ਵਾਰ ਸੁਬਹਾ ਸੁਬਹਾ ਨਹੀਂ ਹੁੰਦਾ। 10 ਵਜੇ ਨਾਲ ਪੂਰੇ 10 ਵਜੇ ਨਹੀਂ ਹੈਗੇ। ਮੈਨੂੰ ਲਿਆਈ ਸੀ ਦੁੱਧ, ਮੈਂ ਦੁੱਧ ਉਬਾਲ ਰਹੀ ਹਾਂ, ਕੋਲ ਖੜੀ ਹਾਂ, ਦੇਖ ਲਓ ਦੁੱਧ ਨੂੰ ਆ ਰਹੀ ਹੈ ਉਬਾਲੀ, ਉਬਾਲਾ ਦਵਾ ਰਹੀ ਹਾਂ, ਹਾਲੇ ਆਊਗੀ ਕਦੋਂ ਪਤਾ ਨਹੀਂ। ਸਾਰੇ ਕੰਮਾਂ 'ਚੋਂ ਪਤਾ ਕਿਹੜਾ ਕੰਮ ਔਖਾ ਲੱਗਦਾ? ਆਹੀ ਕੋਲ ਖੜਨਾ, ਔਰ ਮੈਂ ਛੱਡ ਵੀ ਨਹੀਂ ਸਕਦੀ, ਫਿਰ ਵਾਰੀ ਆ ਜਾਂਦੀ ਮਿੰਟ 'ਚ ਪਤਾ ਵੀ ਨਹੀਂ। ਹੁਣ ਫੋਨ ਉੱਤੇ ਰੱਖ ਕੇ ਨਾ ਫੋਨ ਹੀ ਸੜ ਜੂ ਭਾਈ, ਹੈ ਨਾ, ਮੋਬਾਈਲ ਆਉਂਦੇ ਸ਼ੋਪ ਤੋਂ। ਅਤੇ ਰੋਟੀ ਮੈਂ ਪੈਕ ਕਰ ਲਈ ਬਣਾ ਕੇ ਅਤੇ ਖਾਂਦੇ ਹਾਂ ਹੁਣ, ਪਹਿਲਾਂ ਦੁੱਧ ਨੂੰ ਉਬਾਲੀ ਦਵਾ ਲਈ। ਮੋਕਸ਼ੀ ਸੌ ਗਈ, ਮੋਕਸ਼ੀ 9 ਵਜੇ ਸੌ ਗਈ ਸੀ ਪੂਰੀ। ਦੁੱਧ ਨੂੰ ਉਬਾਲ ਆ ਰਿਹਾ, ਇੰਨੇ ਮੈਂ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾਉਂਦੀ ਹਾਂ। ਮੈਨੂੰ ਬਾਹਰ ਤੁਰ ਗਏ ਨੇ ਸੈਰ ਕਰਨ, ਰੋਟੀ ਤੋਂ ਪਹਿਲਾਂ ਹੁਣ ਕੀ ਦਿਖਾਉਂਦੀ ਕੀ ਕਰ ਪਾਉਂਦੇ, ਬਾਹਰ ਮੇਰਾ ਫੁੱਲ ਹੋ ਗਿਆ। ਫਿਰ ਆਹ ਦੇਖੋ ਮੱਛਰ ਆਏ, ਆ ਦੇਖ ਕਿੰਨਾ ਮੱਛਰ ਆ ਰਿਹਾ। ਮੈਂ ਦੁੱਧ ਨੂੰ ਵਾਰੀ ਦਵਾ ਰਹੀ ਸੀ, ਆ ਜਾ ਅੰਦਰ ਆ ਜਾ। ਦੁੱਧ ਨੂੰ ਕੰਪਲੀਟ ਕਰਕੇ ਫੇਰ ਹੀ ਦੂਗੇ, ਉਨਾ ਚਿਰ ਪੂਰੀ ਡਿਊਟੀ ਹੈ ਮੇਰੀ ਦੁੱਧ ਵੀ ਤਾਂ। ਦੁੱਧ ਨੂੰ ਖਾਲੀ ਆ ਗਈ, ਕਿਆ ਹੋਇਆ ਆ। ਸੋ ਹਾਂਜੀ ਗਾਈਸ, ਇੱਥੇ ਨਾ ਮੈਂ ਮੈਨੂੰ ਨਾ ਲੱਗੀ ਹੋਈ ਸੀ ਖੇਡਣ, ਮੈਂ ਕਿਹਾ ਆਜੋ ਆਜੋ ਕੈਮਰੇ 'ਚ ਮੇਰੇ ਨਾਲ ਬੋਲੋ, ਸਾਰਿਆਂ ਨੂੰ ਹੈਲੋ ਆਏ ਕਰੋ, ਅਤੇ ਉਹ ਕਹਿੰਦੇ ਮੈਂ ਨਹੀਂ ਕਰਦਾ ਹੈਗਾ, ਮੈਨੂੰ ਜਾਣ ਦੇ ਤੂੰ, ਤਾਂ ਉਹ ਜ਼ਿਆਦਾ ਕੈਮਰੇ ਅੱਗੇ ਨਹੀਂ ਆਉਂਦੇ ਅਤੇ ਸ਼ਰਮ ਆਉਂਦੀ ਆ ਉਹਨਾਂ ਨੂੰ। ਅਤੇ ਕੋਈ ਨਹੀਂ, ਜਦੋਂ ਆਇਆ ਕਰਨਗੇ ਹੌਲੀ ਹੌਲੀ ਉਹ ਵੀ ਸਿੱਖ ਜਾਣਗੇ। ਅਤੇ ਅਸੀਂ ਇੱਕ ਦੂਜੇ ਨਾਲ ਖੇਡਣ ਲੱਗੇ ਹੋਏ ਸੀ, ਮੈਂ ਉਹਨਾਂ ਨੂੰ ਰੋਕੀ ਜਾ ਰਹੀ ਸੀ, ਮੈਂ ਕਿਹਾ ਨਹੀਂ ਨਹੀਂ ਐਵੇਂ ਕਹੋ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਾਂ ਕੁਛ ਵੀ ਮੇਰੇ ਬਾਰੇ ਬੋਲ ਦਿਓ। ਹਾਂਜੀ ਗਾਈਸ, ਅਸੀਂ ਰੋਟੀ ਖਾ ਲਈ, ਮੈਂ ਕਿਹਾ ਚਲ ਦੋ ਕੁ ਬਾਅਦ ਕਰਨੇ ਸਾਡੇ ਦੋਨਾਂ ਜਾਣਿਆਂ ਦੇ, ਮੰਮੀ ਨੇ ਪਹਿਲਾਂ ਖਾ ਲਈ, ਮੈਂ ਕਿਹਾ ਚਲੋ ਆਹ ਕਰ ਲਾ ਪਹਿਲਾਂ, ਹੈ ਨਾ, ਜਿਹੜਾ ਕੰਮ ਜ਼ਰੂਰੀ ਹੈ ਇਹ ਤਾਂ ਕਰਨਾ ਹੀ ਹੈ। ਹੌਲੀ ਵੀ ਲੈ ਜਾਓ ਕਿ ਮੋਕਸ਼ ਦਾ ਵੀ ਨਹੀਂ ਨਾ ਪਤਾ ਕਦੋਂ ਵਿੱਚ। ਸਤਿ ਸ਼੍ਰੀ ਅਕਾਲ, ਗੁੱਡ ਮੋਰਨਿੰਗ ਗਾਇਸ, ਅਤੇ ਟਾਈਮ ਹੋ ਗਿਆ 12:30, ਅਤੇ ਮੈਂ ਇਸ ਕਰਕੇ ਰਾਤੀ ਵੀਡੀਓ ਸਟਾਰਟ ਕਰਤੀ ਸੀਗੀ, ਵਲੋਗ ਨੂੰ ਰਾਤੀ ਸਟਾਰਟ ਕਰਤਾ ਸੀ ਕਿ ਮੈਂ ਕਈ ਵਾਰ ਸੁਬਹਾ ਲੇਟ ਹੋ ਜਾਂਦੀ ਹਾਂ ਜਾਂ ਕਿਵੇਂ, ਮੇਰੇ ਤੋਂ ਫਿਰ ਨਹੀਂ ਹੁੰਦਾ ਹੈਂਡਲ, ਕਿਉਂਕਿ ਸਵੇਰੇ ਮੋਕਸ਼ੀ ਦੀ ਛੁੱਟੀ ਸੀ, ਅੱਜ ਮੋਕਸ਼ੀ ਛੁੱਟੀ ਹੈ, ਹੁਣ ਸਵੇਰ ਦਾ ਮੇਰਾ ਫੋਨ ਲੈ ਕੇ ਬੈਠੀ ਹੈ, ਮੈਨੂੰ ਫੋਨ ਨਹੀਂ ਦਿੰਦੀ। ਕਈ ਵਾਰ ਮੇਰਾ ਫੋਨ ਦੀ ਬੈਟਰੀ ਵੀ ਲੋ ਹੋ ਜਾਂਦੀ, ਫਿਰ ਚਾਰਜ ਵੀ ਲਾਉਣਾ ਪੈਂਦਾ। ਅਤੇ ਫਿਰ ਕੱਲ੍ਹ ਵਾਲਾ ਜਿਹੜਾ ਵਲੋਗ ਸੀ ਉਹ ਵੀ ਮੈਂ ਅਪਲੋਡ ਕਰਨਾ ਸੀ, ਹਲੇ ਉਹਦੀ ਐਡੀਟਿੰਗ ਪਈ ਸੀ, ਥੋੜ੍ਹੀ ਬਹੁਤ ਕੱਲ੍ਹ ਕਰ ਲਈ ਸੀ, ਜਿਵੇਂ ਰਿਕਾਰਡ ਕਰਨਾ ਨਾ ਵੋਇਸ ਲਗਾਉਣੀ, ਤਾਂ ਉਹ ਕੰਮ ਮੈਂ ਹੁਣ ਕਰਕੇ ਅਪਲੋਡ ਲਾਇਆ ਵਲੋਗ। 12:30 ਹੋ ਗਏ, ਪਤਾ ਨਹੀਂ ਕਦੋਂ ਪਏਗਾ, ਅੱਧਾ ਘੰਟਾ ਲੱਗੇਗਾ ਕਿ 1 ਵਜੇ ਪਏਗਾ, ਕਦੋਂ ਪਏਗਾ ਉਹ ਤਾਂ ਮੈਨੂੰ ਹੁਣ ਟਾਈਮਿੰਗ ਮੈਨੂੰ ਕਲੀਅਰ ਪਤਾ ਨਹੀਂ ਹੈ। ਆਹ ਦੇਖ ਲਓ
ਅੱਜ ਕੱਲ੍ਹ ਮੋਕਸ਼ ਮੈਨੂੰ ਪਰੇਸ਼ਾਨ ਕਰਦੀ ਹੈ, ਫੋਨ ਬਿਲਕੁਲ ਨਹੀਂ ਦਿੰਦੀ, ਤਾਂ ਇਸ ਕਰਕੇ ਮੈਂ ਥੋੜ੍ਹਾ ਰਿਕਾਰਡ ਨਹੀਂ ਜ਼ਿਆਦਾ ਕਰ ਪਾਈ। ਸੁਬਹਾ ਦੇ 12:30 ਹੋ ਗਏ, ਮੈਂ ਆਪਣਾ ਵਲੋਗ ਦੀ ਸੈਟਿੰਗ ਕਰ ਲਈ, ਜਿੰਨਾ ਹੋ ਸਕਿਆ ਤੁਹਾਨੂੰ ਦਿਖਾਊਂਗੀ। ਅਤੇ ਹੁਣ ਮੋਕਸ਼ੀ ਬਿਸਕਿਟ ਖਾ ਰਹੀ ਹੈ, ਅਤੇ ਤੁਸੀਂ ਵੀ ਖਾ ਲਓ, ਆ ਜਾਓ ਕਹਿ ਦਿਓ, ਬਾਅਦ 'ਚ ਮਿਲਦੀ ਆ, ਠੀਕ ਹੈ। ਹਾਂਜੀ ਗਾਈਸ, ਅਤੇ ਮੈਨੂੰ ਮਸਾਂ ਮੋਕਸ਼ੀ ਨੇ ਫੋਨ ਫੜਾਇਆ ਹੁਣ, ਅਤੇ ਮੈਂ ਕਿਹਾ ਚਲੋ ਥੋੜ੍ਹੀ ਸ਼ੂਟਿੰਗ ਕਰ ਲਵਾਂ, ਤੁਹਾਨੂੰ ਦਿਖਾ ਦਾ ਖਲਾਰਾ ਪਾ ਰਹੀ ਆ, ਦੇਖ ਚਲਾਉਣ ਤਾਂ ਆ, ਕੋਈ ਇੱਥੇ ਪਿਆ, ਕੋਈ ਕਿੱਥੇ, ਕੁਛ ਲੱਗੀ ਬੈਠੀ ਆ, ਦੇਖੋ ਹੁਣ ਕਾਕੇ ਨਾਲ ਖੇਲ ਰਹੀ ਆ ਆਪ। ਮੋਕਸ਼ੀ ਕੀ ਕਰ ਰਹੀ ਆ ਪੁੱਤ, ਬਸ ਸਾਰਾ ਦਿਨ ਇਹੀ ਕੁਛ ਕਰਦੀ ਰਹਿੰਦੀ ਹੈ, ਇਹਦਾ ਕਦੇ ਕੁਛ ਕਦੇ ਕੁਛ। ਅਤੇ ਮੈਂ ਹੁਣੇ ਪਾਪਾ ਹੱਥ ਮੰਨੂ ਦੀ ਰੋਟੀ ਭੇਜੀ ਹੈ, ਅਤੇ ਉਹ ਭੇਜ ਕੇ ਅੱਜ ਮੈਂ ਬਣਾਈ ਹੈ ਚੱਪਨ ਕੱਦੂ ਦੀ ਸਬਜ਼ੀ, ਖਾਣੀ ਹੈ ਕਮ, ਉਹ ਵੀ ਮੈਂ ਲੰਬੇ ਪਿਆਜ਼ ਕੱਟ ਕੇ ਬਣਾਉਂਦੀ ਹਾਂ, ਬਹੁਤ ਟੇਸਟ ਲੱਗਦੀ ਹੈ। ਇਹ ਆ ਦੇਖੋ ਮੰਨੂ ਦੀ ਭੇਜਤੀ, ਅਤੇ ਆਪਾਂ ਇਸ ਤਰੀਕੇ ਨਾਲ ਬਣਾਈ ਹੈ, ਹੁਣ ਆਪਾਂ ਖਾਵਾਂਗੇ ਆਪਾਂ। ਅਤੇ ਹੁਣ ਸਬਜ਼ੀ ਬਣਾਈ ਹੈ ਮੈਂ ਅੱਜ ਆਹ ਵਾਲੀ, ਅਤੇ ਨਾਲ ਕੁੱਟੀ ਆਪਾਂ ਚਟਨੀ ਪੁਦੀਨੇ ਦੀ ਅਤੇ ਧਨੀਏ ਦੀ, ਥੋੜ੍ਹਾ ਜਿਹਾ ਪਿਆਜ਼ ਪਾ ਕੇ, ਥੋੜ੍ਹੀ ਮੈਨੂੰ ਉਹਨੂੰ ਪਾ ਦਿੱਤੀ, ਅਤੇ ਥੋੜ੍ਹੀ ਰਹਿ ਗਈ, ਥੋੜ੍ਹੀ ਥੋੜ੍ਹੀ ਕੁੱਟਦੇ ਹਾਂ ਇੱਕ ਵਾਰ ਕਿ ਖਾਈ ਜਾਵੇ, ਅਤੇ ਫਿਰ ਨਾਲ ਨਾਲ ਕੁੱਟ ਜਾਂਦੀ ਹੈ ਪੁਦੀਨਾ ਪਿਆਜ਼। ਅਤੇ ਅੱਜ ਮੈਂ ਕੁਛ ਸਬਜ਼ੀਆਂ ਮੰਗਾਈਆਂ ਨੇ ਪਾਪਾ ਤੋਂ, ਥੋੜ੍ਹੇ ਚੱਪਲ ਕੱਦੂ ਬਣਾ ਲਏ, ਥੋੜ੍ਹੇ ਪਏ ਨੇ ਅਦੋਂ, ਥੋੜ੍ਹੇ ਪਏ ਨੇ, ਬਣਾਵਾਂਗੇ ਫਿਰ। ਅਤੇ ਮੈਂ ਅੱਜ ਮੰਗਵਾਇਆ ਸੀ ਕੀ ਮੰਗਵਾਇਆ, ਅਤੇ ਕੱਲ੍ਹ ਤੋਰੀ ਮੰਗਵਾਈ ਸੀ ਪਾਪਾ ਤੋਂ, ਅਤੇ ਘੀਆ, ਕਿਉਂਕਿ ਵਧੀਆ ਸਬਜ਼ੀਆਂ ਇਹੀ ਨੇ, ਹਰੀ ਸਬਜ਼ੀ ਖਾਣ 'ਚ ਫਾਇਦਾ, ਜਿਵੇਂ ਤਾਂ ਗਰਮੀ ਪੈ ਰਹੀ ਆ। ਅਤੇ ਕੁਛ ਥੋੜ੍ਹਾ ਬਹੁਤ ਸਮਾਨ ਮੰਗਵਾਇਆ ਸੀ, ਮੈਂ ਕਿਹਾ ਚਲ ਕੱਟੀ ਸਬਜ਼ੀ ਮੰਗਵਾ ਕੇ ਰੱਖ ਲੈਂਦੀ ਹਾਂ 3-4 ਦਿਨ, ਅਤੇ ਹੁਣ ਆ ਕੇ ਕੱਲ੍ਹ ਕੁਛ ਵੀ ਨਹੀਂ ਬਣਾਉਣ ਨੂੰ, ਫਿਰ ਆਲੂ ਪਿਆਜ਼ ਬਣਾਏ, ਅਤੇ ਹੁਣ ਠੀਕ ਹੈ, ਇਹ ਖੇਲ ਵੀ ਹੈ। ਮੰਮੀ ਗਏ ਨੇ ਆਪਾਂ ਨੇ ਤਰਪਾਈ ਵਾਲਾ ਸੂਟ ਦੇਣ ਤਰਪਾਈ ਵਾਲੀ ਨੂੰ, ਅਤੇ ਮੈਂ ਆਪਣਾ ਰੋਟੀ ਭੇਜ ਕੇ ਨਾਲ ਹੁਣ ਸ਼ਕੈਸ਼ ਬਣਾਈ, ਮੰਮੀ ਕਹਿੰਦੇ ਸ਼ਕੈਸ਼ ਬਣਾ ਲਾ ਪੀਵਾਂਗੇ, ਅੱਜ ਮੈਂ ਬਣਾਈ ਨਹੀਂ ਕਿਉਂਕਿ ਅੱਜ ਮੈਂ ਲੇਟ ਹੀ ਬਹੁਤ ਹੋ ਗਈ, ਮੇਰੀ ਨਾ ਐਡੀਟਿੰਗ ਕਰਨ 'ਚ ਥੋੜ੍ਹਾ ਟਾਈਮ ਲੱਗ ਜਾਂਦਾ, ਅਤੇ ਕੁਛ ਕੱਲ੍ਹ ਕਰ ਲਈ ਸੀ, ਕੁਛ ਰਹਿ ਗਈ ਸੀ, ਉਹ ਹੁਣ ਕੀਤੀ ਹੈ ਥੋੜ੍ਹੀ ਦੇਰ ਪਹਿਲਾਂ, ਕਰਕੇ ਵੀਡੀਓ ਅਪਲੋਡ ਕਰਕੇ ਫਿਰ ਇਹਨੇ ਮੇਰਾ ਫੋਨ ਲੈ ਲਿਆ, ਅਤੇ ਹੁਣ ਇਹਨੇ ਮੈਨੂੰ ਫੋਨ ਦਿੱਤਾ ਕੀ ਕਰ ਰਹੀ ਹੈ, ਅਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਾਂ ਵੀ ਕੀ ਕੁਛ ਕਰ ਲਿਆ ਆਪਾਂ। ਹੁਣ ਦੇਖੋ ਬੈਠੀ ਕਾਕੇ ਨਾਲ ਖੇਡ ਰਹੀ ਹੈ, ਤਾਂ ਹੁਣ ਨਹੀਂ ਚੱਲ ਨਹੀਂ ਦਿਖਾਉਂਦੀ, ਕਹਿੰਦੀ ਮੈਨੂੰ ਨਾ ਦਿਖਾਓ, ਬਹੁਤ ਖਰਾਬ ਬੱਚੇ ਨੇ ਅੱਜ ਕੱਲ੍ਹ ਦੇ ਜੀ। ਅਤੇ ਯਾਰ ਸਾਰਾ ਸਮਾਨ ਕੋਈ ਇੱਧਰ ਖਿਲਾ ਰਿਹਾ ਪਿਆ ਕੋਈ ਇੱਧਰ, ਅਤੇ ਹੁਣ ਮੈਂ ਸ਼ਕੈਸ਼ ਬਣਾਈ ਹੈ, ਸ਼ਕੈਸ਼ ਪੀਵਾਂਗੇ, ਸਾਰੀ ਗਰਮੀ ਅਸੀਂ ਸ਼ਕੈਸ਼ ਪੀਵਾਂਗੇ, ਕਿਉਂਕਿ ਨਾ ਸ਼ਕੈਸ਼ ਪੀਵਾਂ ਬੇਟਾ ਦਿੰਦੀ ਹਾਂ, ਕਿਉਂਕਿ ਨਾ ਅਸੀਂ ਨਾ ਚਾਰ ਟੰਡਰ ਟੁੰਡਾ ਹੋਰ ਕੁਛ ਪੀਂਦੇ ਨਹੀਂ, ਅਸੀਂ ਅੱਛਾ ਕਾਕੇ ਨੇ ਪੀਣੀ ਸ਼ਕੈਸ਼, ਅਸੀਂ ਸ਼ਕੈਸ਼ ਹੀ ਬਣਾਈ ਦੀ ਹੈ, ਮੈਂ ਬਸ ਦੇ ਤੱਕ ਸ਼ਕੈਸ਼ ਹੀ ਪੀਂਦੇ ਹਾਂ ਗਰਮੀਆਂ 'ਚ, ਜਾਂ ਨਿੰਬੂ ਪਾਣੀ, ਨਿੰਬੂ ਪਾਣੀ ਆ ਜਾਏਗਾ, ਨਿੰਬੂ ਪਾਣੀ ਪੀਵਾਂਗੇ, ਸ਼ਕੈਸ਼ ਪਾ ਦਾਂ ਮੈਂ ਥੋੜ੍ਹੀ ਜਿਹੀ ਪਾ ਕੇ ਦਿੰਦੀ ਹਾਂ, ਪਤਾ ਨਹੀਂ ਵੇਸਟ ਕਰੂਗੀ ਜਾਂ ਕੀ ਕਰੂਗੀ। ਬੱਚਿਆਂ ਨਾਲ ਵੀ ਨਾ ਬਹੁਤ ਧਿਆਨ ਰੱਖਣਾ ਪੈਂਦਾ ਕਿ ਆ ਕਿਹੜੀ ਚੀਜ਼ ਇਹਨੂੰ ਥੋੜ੍ਹੀ ਦੇਣੀ ਹੈ, ਕਿਹੜੀ ਕਿਵੇਂ ਦੇਣੀ, ਕਦੋਂ ਇਹਨੂੰ ਖਵਾਉਣਾ, ਕਦੋਂ ਕੀ ਕਰਨਾ। ਕੈਸ਼ ਦੇ ਦਾਂ ਮੈਂ ਲੋ ਬੱਤੋ, ਆਪ ਵੀ ਪੀ ਲਓ, ਕਾਕੇ ਕੋ ਵੀ ਦੇ ਦਿਓ, ਠੀਕ ਐਵੇਂ
ਹਾਏ ਇਹ ਕੀ ਕਰਤਾ ਪਾਗਲ ਹੈ, ਚੱਲ ਹੁਣ ਉੱਧਰਲੇ ਰੂਮ 'ਚ ਵਗ ਜਾ ਫਟਾਫਟ, ਦਾਦੀ ਆ ਕੇ ਮਾਰੀ ਫਿਰ ਜਲਦੀ ਆ ਜਾ। ਕੋਈ ਹਾਲ ਨਹੀਂ ਇੱਧਰ ਦੇਖ, ਸਾਰੀ ਇੱਥੇ ਸ਼ਿਕਾਇਤ ਡੋਲ ਗਈ ਆ ਮਿੰਟਾਂ 'ਚ, ਹੁਣ ਸਾਰਾ ਸੈੱਟ ਕਰਨਾ ਪਊਗਾ ਸਾਫ। ਕਿੱਥੇ ਗਈ ਬਖਸ਼ੀ, ਦੇਖ ਲੈ ਕੀ ਕਰ ਰਹੀ ਇੱਥੇ। ਨਾ ਇਹਨੂੰ ਨਹੀਂ ਛੇੜਨਾ ਚਾਹੀਦਾ, ਪਾਣੀ ਨਾਲ ਪੰਗੇ ਨਹੀਂ ਲੈਣੇ ਪੁੱਤ, ਗਿੱਲੀ ਹੋ ਜਾਏਗੀ। ਨਾ ਇਹ ਨਹੀਂ ਕਰ ਲਈ ਨਾ ਅੱਜ ਬਾਬੂ, ਨਾ ਇਹ ਨਹੀਂ ਕਰ ਲਈ ਨਾ ਮੇਰੇ ਤੇ ਨਹੀਂ ਪਾਉਣਾ ਪਾਣੀ ਬੇਟਾ, ਨੋ ਗੰਦੀ ਬਾਤ ਹੁੰਦੀ ਹੈ। ਮੰਮਾ ਕੰਮ ਕਰ ਰਹੀ ਹੈ ਨਾ ਆਪਣਾ, ਉਹ ਐਸੇ ਗੰਦੇ ਕੰਮ ਨਹੀਂ ਕਰਨੇ। ਮੈਂ ਨਹਾ ਲਈ ਸੀ ਸੁਬਹ ਹੀ, ਅਤੇ ਆਪਣਾ ਰੈਡੀ ਸ਼ੈਡੀ ਹੋ ਗਈ, ਬਿੰਦੀ ਬਿੰਦੀ ਲਾ ਲਈ, ਬਿੰਦੀ ਬਹੁਤ ਘੱਟ ਲਾਉਂਦੀ ਹੈ ਮੈਂ ਵਲੋਗ ਦੇ ਵਿੱਚ, ਅਤੇ ਆਪਣਾ ਲਿਪਸਟਿਕ ਵਗੈਰਾ ਵੀ ਲਗਾ ਲਈ, ਪੰਚਰ ਲੱਗੀ ਭਾਵੇਂ ਸਾਰਾ ਪਾਣੀ ਇੱਥੇ ਡੋਲ ਗਈ। ਬਹੁਤ ਤੰਗ ਕਰਦੀ ਮੇਰਾ ਕੰਮ ਘਟਾਉਣਾ, ਤਾਂ ਗੇਦੂ ਨਾ ਵਧਾ ਦਿੰਦੇ ਆ ਬਿਲਕੁਲ ਵੀ, ਸਾਰਾ ਦਿਨ ਖਪਾਇਆ ਬੱਚਿਆਂ ਨਾਲ। ਇੱਥੇ ਸਾਰਾ ਪਾਣੀ ਡੋਲੀ ਜਾਏਗੀ ਮੈਟ ਦੇ ਉੱਤੇ, ਖਰਾਬ ਕਰੀ ਜਾਏਗੀ, ਬਸ ਬੱਚਿਆਂ ਨੂੰ ਕੋਈ ਕੰਮ ਨਹੀਂ ਆ। ਕੰਮ ਨਾ ਕਰ, ਮੈਂ ਗੰਦਾ ਆ ਰਿਹਾ ਫਿਰ ਮੇਰੇ ਕੋਲ ਪੋਚਾ ਲਗਾਉਣਾ ਪੜੇਗਾ ਸਾਰਾ, ਬਹੁਤ ਖਰਾਬ ਬੱਚਿਆਂ ਦਾ। ਕਮੈਂਟ ਦੇ ਵਿੱਚ ਦੱਸਣਾ ਜ਼ਰੂਰ ਮੈਂ ਅੱਜ ਕਿਵੇਂ ਲੱਗ ਰਹੀ। ਲਾਇਆ ਜ਼ਿਆਦਾ ਆਪਾਂ ਕੁਛ ਨਹੀਂ, ਬਸ ਥੋੜ੍ਹਾ ਜਿਹਾ ਲਿਪਸਟਿਕ ਦੀ ਸ਼ੇਡ ਚੇਂਜ ਕਰੀ ਅੱਜ, ਥੋੜ੍ਹਾ ਡਾਰਕ ਕੌਫੀ ਕਲਰ ਲਾਇਆ ਲਿਪਸਟਿਕ ਦਾ। ਮੋਕਸ਼ੇ ਅੱਜ ਕੀ ਵਾਰ ਹੈ, ਸ਼ੁੱਕਰਵਾਰ ਅੱਜ ਇਹਦੀ ਛੁੱਟੀ ਸੀਗੀ, ਪਤਾ ਨਹੀਂ ਕਿ ਰਵੀ ਜਯੰਤੀ ਹੈ ਸ਼ਾਇਦ, ਪਤਾ ਨਹੀਂ ਰਵਿਦਾਸ ਕੁਛ ਹੈ ਅੱਜ, ਉਹਦੇ ਕਰਕੇ ਇਹਦੀ ਹੋਲੀਡੇ ਸੀ ਅੱਜ, ਅਤੇ ਘਰ ਹੈ ਅੱਜ ਫਿਰ। ਮੈਨੂੰ ਵੈਸੇ ਸਕੂਲ ਜਾਂਦੀ ਨਾ ਬਹੁਤ ਵਧੀਆ ਲੱਗਦਾ ਕਿ ਥੋੜ੍ਹਾ ਜਿਹਾ 2-3 ਘੰਟੇ ਆਰਾਮ ਮਿਲ ਜਾਂਦਾ। ਅੱਜ ਸਰਦੀ ਨੂੰ ਗਿਆ ਸਵੇਰ ਦੀ ਮੇਰੇ ਕੋਲ ਹੀ ਆ, ਅੱਜ ਲੀਜ਼ਾ ਕੋਲ ਵੀ ਨਹੀਂ ਗਈ, ਕਿਧਰੇ ਖੇਲੀ ਵੀ ਨਹੀਂ ਆਪਣੇ ਦਾਦੂ ਨਾਲ, ਥੋੜ੍ਹਾ ਬਹੁਤ ਖੇਲੀ ਗਈ ਦਾਦੀ ਉੱਪਰ, ਅਤੇ ਮੋਕਸ਼ੀ ਦੀ ਆਪਣਾ ਸਟਿਚਿੰਗ ਕਰ ਰਹੀ ਸੀਗੀ, ਅਤੇ ਆਪਣੀ ਬੂਆ ਕੋਲ ਵੀ ਨਹੀਂ ਗਈ ਅੱਜ, ਮੇਰੀ ਬੂਆ ਅੱਜ ਦੀ ਗਈ 2-3 ਦਿਨਾਂ ਲਈ ਘੁੰਮਣ, ਅਤੇ ਬਾਕੀ ਜਾਊਗੀ ਕਿਤੇ ਤਾਂ ਨਾਲ ਹੋਰ ਗੁਆਂਢੀ ਹੈਗੇ ਨੇ ਸਾਡੇ, ਅਤੇ ਜੇ ਕਿਸੇ ਘਰ ਹੋਰ ਜਾਏਗੀ ਤਾਂ ਚੱਲ ਜਾਏਗੀ। ਸਾਰੇ ਨੂੰ ਬਹੁਤ ਖਿਲਾਉਂਦੇ ਨੇ, ਸਭ ਨਾਲ ਵਧੀਆ ਮਸਤ ਰਹਿੰਦੀ, ਦਿਲ ਮੇਰੇ ਤਾਂ ਪਾਣੀ ਪਾਈ ਜਾਂਦੀ ਹੈ। ਨਹੀਂ ਬੇਟਾ ਨੋ, ਗੰਦੀ ਬਾਤ ਪਾਣੀ ਨਹੀਂ ਪਾਉਣਾ ਮੰਮਾ ਤੇ, ਨੋ ਕਰਦੀ ਆਈ ਹੁਣੇ ਮਾਰੇਗੀ ਤੈਨੂੰ, ਸਾਰਾ ਚਿੱਕੜ ਕਰਤਾ। ਕੀ ਕਰੀਏ ਬੱਚਿਆਂ ਨਾਲ, ਅਤੇ ਜਿਹੜਾ ਕੋਈ ਨਵਾਂ ਆਇਆ ਨਾ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਿਹਾ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਲਦੀ ਜਲਦੀ, ਰੈਡ ਰੈਡ ਵਾਲਾ ਬਟਨ ਆ ਨਾ ਸਬਸਕ੍ਰਾਈਬ ਦਾ, ਕਿ ਗ੍ਰੀਨ ਵਾਲਾ ਦੇਖੋ। ਜੋ ਬੰਦਾ ਮਿਹਨਤ ਸੇ ਮਕਾਨ ਬਣਦਾ ਨਾ, ਉਸਕੀ ਖੁਸ਼ੀ ਅਲੱਗ ਹੁੰਦੀ ਹੈ ਨਾ ਭਾਈ। ਹੁਣ ਇੰਨੀ ਹਨੇਰੀ ਆ ਰਹੀ ਸੀ ਨਾ,
ਮੌਸਮ ਦੇਖੋ, ਉਹ ਦੇਖੋ ਸਪੈਰੋ, ਵਾਹ ਮੌਸਮ ਦੇਖੋ ਉੱਪਰ ਕਿਹੋ ਜਿਹਾ ਹੋ ਰਿਹਾ, ਬਿਲਕੁਲ ਗੰਦਾ ਹਨੇਰ ਆ ਗਿਆ ਲਾਸਟ ਦੇ ਵਿੱਚ। ਮੈਂ ਐਂਡਿੰਗ ਕਰਨੀ ਸੀ ਵਲੌਗ ਦੀ ਅਤੇ ਹਨੇਰ ਆ ਗਿਆ, ਦੇਖ ਲਓ ਭਾਈ। ਹਨੇਰੀ ਚੱਲ ਰਹੀ ਕਿਵੇਂ ਹਵਾ, ਜ਼ਿਆਦਾ ਤੂਫਾਨ ਆਇਆ, ਅੱਖਾਂ 'ਚ ਪੈ ਰਿਹਾ ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਆ ਰਹੀ ਹਨੇਰੀ। ਕੁਦਮ ਪਤਾ ਨਹੀਂ ਕੀ ਹੋਇਆ, ਮੌਸਮ ਚੰਗਾ ਭਲਾ ਸੀਗਾ ਔਰ ਕਿੰਨਾ ਤੂਫਾਨ ਹੋਇਆ ਪਿਆ, ਉਹ ਸਾਹਮਣੇ ਕਿੰਨੀ ਮਿੱਟੀ ਉੱਡ ਰਹੀ ਹੈ ਸਾਰੇ ਪਾਸੇ, ਦੇਖੋ। ਸੋ ਹਾਂਜੀ ਗਾਈਸ, ਟਾਈਮਿੰਗ ਦੇਖ ਲਓ ਤੁਸੀਂ, 6 ਵਜੇ ਨਾਲ ਆ ਅਤੇ ਮੋਕਸ਼ੀ ਸੁੱਤੀ ਨਹੀਂ ਹੈਗੀ, ਇਹਨੇ ਖਲਾਰਾ ਬਹੁਤ ਪਾਇਆ। ਪਹਿਲਾਂ ਤਾਂ ਇਹ ਨਹਾ ਪਾਣੀ 'ਚ ਖੇਲ ਰਹੀ ਸੀ ਜਦੋਂ, ਉਦੋਂ ਫਿਰ ਇਹ ਨਹਾਉਣ ਲੱਗ ਗਈ। ਨਹਾਉਣ ਦੇ ਨਹਾਉਂਦੇ ਬਹੁਤ ਟਾਈਮ ਲਾਤਾ ਇਹਨੇ, ਕਮ ਸੇ ਕਮ ਕਿੰਨਾ ਚਿਰ ਨਹਾਉਂਦੀ ਰਹੀ, ਪਾਣੀ ਦੇ ਵਿੱਚ ਹੀ ਖੇਲਦੀ ਰਹੀ, ਆਵੇ ਨਾ ਮੈਂ ਕਹਾਂ ਆ ਜਾ ਆਵੇ ਨਾ। ਉਸ ਤੋਂ ਬਾਅਦ ਫਿਰ ਮੈਂ ਇਹਨੂੰ ਅੰਦਰ ਲਿਆਈ, ਫਿਰ ਇਹਦੇ ਲਈ ਮੈਂ ਖਿਚੜੀ ਬਣਾਈ, ਇਹਨੂੰ ਖਿਚੜੀ ਖਿਲਾਈ, ਫਿਰ ਇਹਨੇ ਦੁੱਧ ਪਿੱਤਾ, ਫਿਰ ਅਸੀਂ ਚਾਹ ਪੀਤੀ, ਫਿਰ ਸਾਡੇ ਨਾਲ ਚਾਹ ਵੀ ਪੀਤੀ ਅਤੇ ਬਸ ਹੁਣ ਖੇਲ ਰਹੀ ਹੈ ਅਤੇ ਆਪਣੇ ਖਿਲੌਣੇ ਖਿਲਾਰੀ ਬੈਠੇ। ਉਹ ਦੇਖੋ ਸਾਰੀ ਆਹ ਬਾਸਕਿਟ ਭਰੀ ਹੋਈ ਸੀਗੀ ਅਤੇ ਦੇਖੋ ਕਿਵੇਂ ਕਿਸ ਤਰੀਕੇ ਨਾਲ ਇਹਨੇ ਸਾਰੇ ਖਿਲੌਣੇ ਖਿਲਾ ਰਹੇ ਨੇ ਅਤੇ ਹੁਣ ਖਿਲੌਣਿਆਂ ਨਾਲ ਲੱਗੀ ਬੈਠੀ ਹੈ। ਦਿਖਾਉਂਦੀ ਹਾਂ ਤੁਹਾਨੂੰ ਇੱਕ ਮਿੰਟ, ਮੋਕਸ਼ੀ ਹੁਣ ਦੇਖੋ ਕੱਪੜੇ ਵੀ ਚੇਂਜ ਕਰਤੇ ਸੀ ਨਾ, ਇਹਨੇ ਨਾ ਹਾਲ ਹੀ ਸੀਗੀ। ਮੋਕਸ਼ੀ ਮੋਕਸ਼ੀ ਇੱਧਰ ਦੇਖ, ਖਲੌਣੇ ਕਿਵੇਂ ਸਜਾ ਰਹੀ ਹੈ ਸਾਰੇ। ਸੋ ਹਾਂਜੀ ਗਾਈਸ, ਹੁਣ ਮੈਂ ਇਸ ਵਲੌਗ ਦਾ ਇੱਥੇ ਐਂਡ ਕਰਦੀ ਹਾਂ। ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਜਿਹੜਾ ਕੋਈ ਨਵਾਂ ਆਇਆ ਅਤੇ